एक अजिही शख्सियत जिस दा जन्म भावें पंजाब विच होया सी पर वो पिछले 55 साल तो कनेडा दी धरती ते रह रहा सी। 2 साल दा सी जदों पंजाब नू अलविदा आखना पिया, पर अजिहा मन अंदर की वापरिया कि पंजाब दी धरत ने उसनू मुड़ आवाजा मार मार के बुला लिया। ये शख्सियत सरदार बख्शीश सिंह बासी दा पोतरा, सरदार शिवमिंदर सिंह बासी दा पुत्र सरदार रघुवीर सिंह बासी है, जिन्हों का जन्म 10 मार्च 1959 नूं पिंड दादूवाल जिला जलंधर विच होया। रुड़का कलां पत्ती बूला की आप दा नानका पिंड है, जिन्हां दे नाना जी सरदार अर्जन सिंह संधु, मामा सरदार परमजीत सिंह संधु, हरपाल सिंह संधु कैनेडा, जगतार सिंह संधु कैनेडा अते मासी बिंदर कौर इंग्लैंड हन। ਉਹ ਜਦੋਂ ਕਰੀਬ 2 ਮਹੀਨੇ ਦੇ ਹੀ ਸਨ ਤਾਂ ਉਹਨਾਂ ਦੇ ਪਿਤਾ ਸਰਦਾਰ ਸ਼ਿਵਮਿੰਦਰ ਸਿੰਘ ਕੈਨੇਡਾ ਚਲੇ ਗਏ ਅਤੇ 2 ਸਾਲ ਬਾਅਦ ਪੂਰਾ ਪਰਿਵਾਰ ਹੀ ਕੈਨੇਡਾ ਚਲਾ ਗਿਆ। ਉੱਥੇ ਵਕਾਲਤ ਦੀ ਪੜ੍ਹਾਈ ਕੀਤੀ ਅਤੇ ਹੁਣ ਵਕਾਲਤ ਕਰ ਰਹੇ ਹਨ। ਉਹਨਾਂ ਦਾ ਵਿਆਹ 1983 ਵਿੱਚ ਬਰਬਰਾ ਨਾਲ ਹੋਇਆ ਜੋ ਕੈਨੇਡਾ ਦੀ ਹੀ ਜੰਪਲ ਸੀ। ਉਹਨਾਂ ਦੇ 4 ਬੱਚੇ ਹਨ। ਉਹਨਾਂ ਨੇ ਦੱਸਿਆ कि मेरी जिंदगी ठीक ठाक चलती पई सी, पर मेरे दिल अंदर एक खिच हमेशा बनी रहिंदी सी कि मैं जिथे रह रहा हाँ ये धरती मेरी नहीं है, मैं किसी होर धरती का बछिंदा हाँ अते मेरी माँ भूमि मैनू आवाजा मारती रहिंदी है। मेरे बजुर्गों ने बचपन विच जो मैनू गल्लां जां बातां सुनाईयां सन वो अजे भी मेरिया अखां सामने जिउंदियां घूमदियां रहिंदियां हन। बातां विचला पंजाब कदे भी मैनू भुल नहीं सकिया। 2015 विच पहली बार उन्हां नू पंजाब आउण दा मौका मिलिया। पंजाब अते पंजाबीयत नाल अंदरूनी तांग अते खिच तां पहलां तों ही बनी सी। जदों पिंडां दी आबो हवा अते आम लोकां दे चेहरे देखण दा मौका मिलिया तां दिलों आप मुहारे ही आवाजां आईयां कि इन्हां नूं तां देखणा चाहुंदा सी, इही तां मेरे अपने लोक ने, इही धरती तां मेरी अपनी धरती है जिथे मेरे माता पिता बजुर्गां दे जन्म होए, विआह होए, संस्कार होए। उह दसदे हन कि पंजाब दे लोकां दा प्यार अते मिलवर्तन देख के अजीब खुशी मिलदी है, जो अपने आप विच बहुत ही अनोखी शै सी जो होर कितों भी नहीं मिली कदे। पंजाब विच तुसीं जिसनू मर्जी बुलाओ तुहानू हस के मिलेगा अते जेकर किसी मदद की लोड़ होवे तां हर संभव कोशिश करेगा। रघुवीर सिंह बासी ने दस्या कि उन्हां दे पिता दे ताए दे पुत्तर सरदार चंचल सिंह बासी सन जो कि फौज विच नौकरी करदे सन। उन्हां ने साल 1947 की वंड वेले बहुत सारे पंजाबियों की जान बचाई सी। उन्हां ने कहा कि सानूं माण महसूस हुंदा है कि असी उन्हां महान लोकां दे वंशज हाँ जो असली हीरो सन। रघुवीर सिंह बासी साल 2018 दे मई जून महीने विच मुड़ पंजाब आए सन। इस बार वह 1947 दी वंड बारे एक फिल्म बना रहे हन, जिस विच वह अपने दादके पिंड दादूवाल अते नानका पिंड रुड़का कलां दियां 1947 दी वंड वेले नाल जुड़ियां घटनावां अते हालातां नूं फिल्माउण दा जतन कर रहे हन। 1947 दी वंड दौरान मारे गए अते उजाड़े गए अणगिणत पंजाबियों दीआं दास्तानां अते उन्हां दे कारनां नूं वी पेश करन दा जतन कर रहे हन। वाहिगुरू उन्हां दे जतनां नूं बरकत देवे अते उन्हां दा अपनी माँ भूमि नाल इसे तरह प्यार बनाई रखे। ਤੁਹਾਡੇ ਮੁਸਲਮਾਨ ਪਾਈਬੰਦ ਕਿੰਨੇ ਕੁ ਸੀਗੇ? ਕਿਹਨਾਂ ਨੂੰ ਤੁਰਨਾ ਪੈ ਗਿਆ? ਸਾਡੇ ਤਾਂ 1-2 ਸੀਗੇ ਬਸ, ਉਹ ਚਲ ਗਏ ਫਿਰ। ਹਾਂ, ਉਹ ਤੋਂ ਮਗਰੋਂ ਤੁਸੀਂ ਇੱਥੇ ਸਕੂਲ ਪੜ੍ਹੇ ਵੀ ਸੀਗੇ?
ਮੈਂ ਤਾਂ ਦੂਜੀ ਚੋਂ ਹਟ ਗਿਆ ਸੀ ਮੈਂ ਸਕੂਲ ਲਈ ਪੜ੍ਹ ਰਹੀ ਸੀ ਹਾਂਜੀ ਆਹ ਜਿਹੜਾ ਪ੍ਰਾਇਮਰੀ ਆ ਫਿਰ ਤੁਸੀਂ ਇੱਥੇ ਕੰਮ ਕਿਹੜਾ ਕੀਤਾ ਫਿਰ ਕੰਮ ਤਾਂ ਮੈਂ ਕਾਰਖਾਨੇ ਕਰਦਾ ਰਿਹਾ ਫੈਕਟਰੀ 'ਚ ਆਹ ਫੈਕਟਰੀ ਪੈਂਡਰੀਆਂ ਫੈਕਟਰੀਆਂ ਸੀ ਛੋਟੀਆਂ ਛੋਟੀਆਂ ਹਾਂਜੀ ਤੁਸੀਂ 47 ਤੋਂ ਮਗਰੋਂ ਤੁਸੀਂ ਕੁਛ ਦੇਖਿਆ ਵੀ ਪਿੰਡ ਦੇ ਵਿੱਚ ਕੁਛ ਬਦਲਿਆ ਹੋਇਆ ਕਿੱਦਾਂ ਪਿੰਡ ਦੇ ਵਿੱਚ ਕੁਛ ਬਦਲ ਗਿਆ ਸੀਗਾ 47 ਤੋਂ ਮਗਰੋਂ ਕੋਈ ਕਿ ਤੁਹਾਡੇ ਪਾਈਪਾਂ ਸੀਗੇ ਤੁਰ ਪਏ ਸੀਗੇ ਕਿ ਖੇਤਾਂ 'ਚ ਕੰਮ ਕਰਦੇ ਸੀਗੇ ਉਹ ਵੀ ਜਾਤੀ ਰਹਿ ਗਏ ਸੀਗੇ ਅਤੇ ਉੱਥੇ ਮੁਸਲਮਾਨ ਵੀ ਸੀਗੇ ਮੁਸਲਮਾਨ ਰਹਿ ਵੀ ਗਏ ਸੀ ਬਾਕੀ ਉਹ ਖੇਤੀ ਕਰਦੇ ਸੀਗੇ ਸਾਡੇ ਲੋਕਾਂ ਨੇ ਵਿਚਾਲਿਆ ਸੀ ਇੱਧਰ ਮੈਂ ਕਿਸ ਗੱਲੋਂ ਰੁੜ ਕੇ ਆਇਆ ਹਾਂਜੀ ਪਹਿਲੀ ਵਾਰੀ ਮੈਂ ਆਇਆ ਸੀ ਰੁੜ ਕੇ ਨੂੰ ਬਿਕਾਜ਼ ਮੈਂ ਮੰਗ ਸੀ ਆਪ ਦੇਖਣ ਵਾਸਤੇ ਵੀ ਮੈਂ ਕਿੱਥੋਂ ਤੁਰਿਆ ਓਕੇ ਉਹ ਸੀਗੇ 3 ਸਾਲ ਪਿੱਛੇ ਠੀਕ ਹੈ ਐਕਚੁਲੀ ਮੈਂ ਆਇਆ ਇੱਕੋ ਕੰਮ ਵਾਸਤੇ ਆਹ ਮੂਵੀ ਬਣਾਉਣ ਵਾਸਤੇ ਓਕੇ ਇਹ ਮੂਵੀ ਹੈਗੀ ਮੈਨੂੰ ਕਾਫੀ ਇੰਪੋਰਟੈਂਟ ਤਾਂ ਮੈਨੂੰ ਇੰਪੋਰਟੈਂਟ ਆ ਕਿਉਂ ਅਸੀਂ ਛੋਟੇ ਸੀਗੇ ਸਾਡੇ ਡੈਡੀ ਨੇ ਸਮਝਾਇਆ ਹੋਇਆ ਵੀ ਜਵਾ ਲੈਂਦਾ ਕੋਈ ਗੱਲ ਨਹੀਂ ਪਟਾਕੇ ਵਾਲੇ ਹੱਟਦੇ ਸਾਡੇ ਡੈਡੀ ਸਮਝਾਇਆ ਹੋਇਆ ਸਾਡੇ ਡੈਡੀ ਸਮਝਾਇਆ ਹੋਇਆ ਵੀ ਕੋਈ ਆਦਮੀ ਇਕੱਲਾ ਉੱਪਰਿਆ ਨਹੀਂ ਹੁੰਦਾ ਸਭ ਜੋ ਕਹਿੰਦੇ ਮੋਢਿਆਂ 'ਤੇ ਖੜ੍ਹਾ ਹੁੰਦਾ ਸਭ ਰੈਸਟਾਂ ਦੇ ਨਾਲ ਮੋਢਿਆਂ ਨਾਲ ਖੜ੍ਹਾ ਹੁੰਦਾ ਤਾਂ ਵੀ ਫਰਜ਼ ਹੁੰਦੀ ਪਤਾ ਕਰਨ ਵਾਸਤੇ ਵੀ ਆਦਮੀ ਕਿੱਥੋਂ ਆਇਆ ਕੀ ਹੈਗਾ ਤਾਂ ਸਾਡਾ ਬਾਬਾ 47 ਵਿੱਚ ਮੁੱਕ ਗਿਆ ਸੀਗਾ ਉਹ ਮੋੜਦੇ ਉਹਨੇ 'ਤੇ ਗੋਲੀ ਲੱਗੀ ਆ ਤਾਂ ਸਾਡੇ ਕਿਉਂ ਡੈਡੀ ਮੁੱਕ ਗਿਆ ਸੀਗਾ 25 ਸਾਲ ਤੋਂ ਉੱਪਰ ਹੋ ਗਿਆ ਕਿਉਂ ਉਹਨਾਂ ਨੇ ਕਿਸੇ ਬਾਬੇ ਦੇ ਨਾਲ ਆਉਣਾ ਉਹਦੇ ਅੱਖਾਂ 'ਚ ਪਾਣੀ ਆ ਜਾਂਦਾ ਸੀਗਾ ਤਾਂ ਮੈਨੂੰ ਉਸ ਟਾਈਮ ਮੈਨੂੰ ਸਮਝ ਨਹੀਂ ਸੀ ਪੂਰੀ ਵੀ ਕਿਹੜੀ ਇੰਨੀ ਪੁਰਾਣੀ ਗੱਲ ਆ ਆਦਮੀ ਨੂੰ ਇੰਨਾ ਚਿਰ ਕਿੰਨਾ ਦੁੱਖ ਹੋ ਸਕਦਾ ਤਾਂ ਕਿੱਦਾਂ ਕਿੱਦਾਂ ਮੈਂ ਆਪ ਸਿਆਣਾ ਹੋ ਗਿਆ ਮੈਨੂੰ ਮਾੜੀ ਮੋਟੀ ਗੱਲ ਸਮਝ ਆਈ ਆ ਵੀ ਮੇਰਾ ਪੇਟ ਦੁੱਖ ਹੀ ਸੀ ਓਕੇ ਓਕੇ ਐਂਡ ਸੋ ਮੈਂ ਸੋਚਿਆ ਵੀ ਮੇਰਾ ਫਰਜ਼ ਬਣਦਾ ਵੀ ਕਿੱਦਾਂ ਵੀ ਸਾਡੇ ਡੈਡੀ ਨੇ ਮੈਨੂੰ ਗੱਲਾਂ ਸਮਝਾਈਆਂ ਸੀਗੀਆਂ ਮੈਨੂੰ ਮਾੜਾ ਮੋਟਾ ਆ ਗਿਆ ਤਾਂ ਮੈਨੂੰ ਸੌਤ ਆ ਗਈ ਵੀ ਹਾਂ ਵੀ ਇਹ ਗੱਲਾਂ ਔਖੀਆਂ ਸੀਗੀਆਂ ਅੰਨੇ ਜ਼ਿਆਦਾ ਵਾਸਤੇ ਅੰਨਾ ਬੜਾ ਮੌਖ ਵਾਸਤੇ ਤਾਂ ਹੁਣ ਮੇਰਾ ਮੈਨੂੰ ਦੱਸਦਾ ਵੀ ਮੇਰਾ ਫਰਜ਼ ਬਣਦਾ ਵੀ ਕਿਹੜੇ ਗਾਂਹ ਬੱਚੇ ਆ ਕਿਹੜੇ ਮੇਰੇ ਬੱਚੇ ਆ ਕਿਹੜੇ ਬਾਹਰ ਵੀ ਗਏ ਆ ਕਿਹਨਾਂ ਨੂੰ ਨਹੀਂ ਪਤਾ ਇਸ ਗੱਲਾਂ ਦਾ ਵੀ ਉਹਨਾਂ ਨੂੰ ਪਤਾ ਹੋਵੇ ਵੀ ਸਾਨੂੰ ਤਾਂ ਸਾਨੂੰ ਸੁੱਖ ਆ ਬਿਕਾਜ਼ ਬਾਕੀ ਆਦਮੀ ਨੇ ਤਕਲੀਫ ਕੀਤੀ ਹੋਈ ਆ ਇਸ ਗੱਲ ਮੈਂ ਰੁੜ ਕੇ ਆਇਆ ਅਤੇ ਜਿਹੜੀ ਫਿਲਮ ਆ ਤੁਸੀਂ ਉਹਨਾਂ ਨੂੰ ਟ੍ਰਿਬਿਊਟ ਕਰਨਾ ਚਾਹ ਰਹੇ ਹੋ ਨਾ ਸਾਡੇ ਜਿਹੜੇ ਪਿੰਡ ਦੇ ਹੋਏ ਬਜ਼ੁਰਗ ਮੈਂ ਰੁੜਕੇ ਵਿੱਚ ਮੈਂ ਕਾਫੀ ਬਜ਼ੁਰਗਾਂ ਨੂੰ ਤੁਹਾਡੇ ਤਹਿਸੀਲਦਾਰ ਨੂੰ ਲੰਬੜਦਾਰ ਸਰਪੰਚ ਇਹਨਾਂ ਨੂੰ ਮੈਂ ਇੰਟਰਵਿਊ ਕੀਤਾ ਕਿ ਕਿੱਦਾਂ ਆਮ ਲੋਕ ਫਾਇਦੇ ਆ ਮੈਂ ਉਹਨਾਂ ਨੂੰ ਵੀ ਗੱਲਾਂ ਕੀਤੀਆਂ ਮੈਂ ਦਾਦੂ ਆ ਵੀ ਗੱਜ ਹਟਿਆ ਇਸ ਗੱਲ ਵਾਸਤੇ ਮੈਨੂੰ ਪਤਾ ਵੀ ਸਾਡਾ ਕਿਉਂ ਡੈਡੀ ਆਇਆ ਸੀ ਪਾਕਿਸਤਾਨ ਮੌਣ ਵਾਸਤੇ ਉਹ ਪਹਿਲਾਂ ਹੋਰ ਪਿੰਡ ਵਿੱਚ ਖੜ੍ਹੇ ਹੋਏ ਸੀ ਖੇੜਾ ਉਹਦੀ ਮੈਂ ਮੂਵੀ ਜਾ ਕੇ ਬਣਾਈ ਆ ਮੈਂ ਸਾਡਾ ਪਹਿਲਾ ਪਿੰਡ ਸੀਗਾ ਬਡਾਲਾ ਉੱਥੇ ਵੀ ਮੈਂ ਜਾ ਹਟਿਆ ਸੋ ਮੈਂ ਥੋੜ੍ਹੀ ਬਾਈ ਮੈਂ ਮੰਗਦਾ ਸੀਗੇ ਆਪ ਵਾਸਤੇ ਤਾਂ ਕਿੱਦਾਂ ਕਿੱਦਾਂ ਮੈਂ ਮੂਵੀ ਬਣਾਈ ਜਾਂਦਾ ਸੀਗਾ ਮੈਨੂੰ ਦੱਸਦਾ ਸੀ ਵੀ ਇਹ ਗਾਂ ਮੇਰੇ ਪਰਿਵਾਰ ਵਾਸਤੇ ਵੀ ਬੈਨੀਫਿਟ ਹੋ ਗਈ ਫਿਰ ਮੈਂ ਦੱਸਦਾ ਵੀ ਮੇਰੀ ਕਮਿਊਨਿਟੀ ਵਾਸਤੇ ਬੈਨੀਫਿਟ ਹੋ ਗਈ ਤਾਂ ਹੁਣ ਮੈਂ ਦੱਸਦਾ ਵੀ ਕਿੰਨੀ ਜ਼ਿਆਦਾ ਇੰਟਰਸਟ ਆ ਕਿੰਨੇ ਹੈ ਨਾ ਲੋਕ ਮੇਰੇ ਨਾਲ ਗੱਲ ਕਰਨਾ ਮੰਗਦੇ ਸਟੋਰੀ ਦੱਸਣੀ ਮੰਗਦੇ ਆ ਵੀ ਮੈਂ ਇੱਥੋਂ ਕੋਈ ਬੜੀ ਚੀਜ਼ ਬਣਾ ਸਕਦਾ ਤਾਂ ਮੇਰਾ ਜੇ ਮੈਂ ਕਰ ਸਕਾਂ ਮੈਂ ਕਰ ਦੇਣੀ ਮੈਂ ਬੜੀ ਚੀਜ਼ ਬਣਾ ਦੂੰਗਾ ਇੱਥੋਂ ਤੁਹਾਨੂੰ ਨਹੀਂ ਲੱਗਦਾ ਜਿੱਦਾਂ ਹੁਣ 47 ਦਾ ਜਿਹੜਾ ਵਾਕਿਆ ਨੂੰ ਬਹੁਤ ਸਮਾਂ ਬੀਤ ਚੁੱਕਾ ਅਤੇ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਆ ਅਤੇ ਇੱਕ ਜਿਹੜਾ 47 ਦਾ ਵਾਕਿਆ ਇਹਦੇ ਵਿੱਚ ਜਿਹੜਾ ਗੈਪ ਆ ਉਹ ਬਹੁਤ ਜ਼ਿਆਦਾ ਹੋ ਚੁੱਕਾ ਆ ਹਾਂਜੀ ਮੈਂ ਜੇ ਇੰਨਾ ਜ਼ਿਆਦਾ ਬਿਜ਼ੀ ਨਾ ਹੁੰਦਾ ਇਹ ਚੰਗੀ ਗੱਲ ਹੋਣੀ ਸੀ ਜੇ ਮੈਂ 20 ਸਾਲ ਪਿੱਛੇ ਕੰਮ ਕਰਦਾ ਰਾਈਟ 20 ਸਾਲ ਪਿੱਛੇ ਲੋਕਾਂ ਦੀ ਤਾਜ਼ਾ ਯਾਦ ਹੋਣੀ ਸੀਗੀ ਉਹਨਾਂ ਦੀ ਲੋਕ ਵੀ ਯਾਦ ਹੋਏ ਸੀ ਕਿ ਉਹ ਮੁੱਕੇ ਵੀ ਜਾਂਦੇ ਆ ਤਾਂ ਸੋ ਮੈਨੂੰ ਹੁਣ ਅਰਜੈਂਸੀ ਹੋ ਗਈ ਸੀ ਮੈਂ ਸਾਫ਼ ਕੀਤਾ ਵੀ ਕਿਹੜੇ ਲੋਕ ਜੀਂਦੇ ਸੀ ਉਸ ਟਾਈਮ ਉਸ ਐਸ ਉਮਰ ਦੇ ਹੋਏ ਆ ਜੇ ਮੈਂ 5 ਸਾਲ ਹੋਰ ਡੀਕ ਗਿਆ ਉਹ ਵੀ ਕਿਸੇ ਨੇ ਤੁਰ ਪੈਣਾ ਸੋ ਮੈਂ ਮੰਗਦੇ ਸੀ ਉਹਨਾਂ ਦੀ ਕਈ ਮੂਵੀ ਪੰਜ ਵਾਸਤੇ ਜਿਹੜਾ 47 ਦਾ ਜਿਹੜਾ ਦੁਖਾਂਤ ਤੇ ਬਹੁਤ ਵੱਡਾ ਆ ਐਡਾ ਵੱਡਾ ਦੁੱਖ ਐਡੇ ਵੱਡੇ ਸਾਡਾ ਜਿਹੜਾ ਮਨੁੱਖਤਾ ਦਾ ਘਾਣ ਹੋਇਆ ਸਾਡਾ ਜਿਹੜਾ ਨੁਕਸਾਨ ਆ ਉਹ ਤਾਂ ਪੂਰਤੀ ਦਾ ਉਹਦੇ ਨਹੀਂ ਹੋ ਸਕਦੀ ਪਰ ਜੇ ਤਾਂ ਹੁਣ ਆਪਾਂ ਦੇਖਦੇ ਹਾਂ ਉਹਦੀ ਜਿਹੜੇ ਆ ਜਾਣਕਾਰੀ ਸਿਰਫ ਜਿਹੜੇ ਚਾਨਕ ਜਿਹੜੇ ਸਾਡੇ ਬਜ਼ੁਰਗ ਸਿਰਫ ਉਹਨਾਂ ਤੱਕ ਹੀ ਆ
साडा कोई जिहड़ा इतिहास है जां बुकां जां साडे होर स्रोतां उहदे विच नवीं जनरेशन नूं उहदे नाल जोड़िया नहीं गया। तुसीं इह जिहड़ा गैप इहनूं किद्दां देखदे आ? मैनूं गैप नहीं दसदा कि किहड़ा है ना किहड़ा कोई भी गल हुंदी आ जां डिफरेंट ख्याल हुंदे आ डिफरेंट परसपैक्टिव हुंदे आ तां आदमी है ना इक्को ही गल होर तां देख रहा हुंदा। जे अच्छे आदमी इत्थों इत्थों दौड़ भजा जाऊगा अपना सब ने डिफरेंट डिफरेंट आदमी आदमी की चीज़ा देखनियाँ। सो किरों मैं सताई की गल्ला करता मैं तना ज्यादा लोगों गल् करता मैं पता भी कल ही एक आदमी कला एक आदमी तो एक जनानी तो एक लेडी तो पूरी गल नहीं होनी। मैं मंगता एक टुटता इतने एक टुटता उत्थे उत्सव है ना सोचो सोचो भी किस आदमी का चंगा दोस्त सेगा मुसलमान किरों न्याणा सेगा वो ख्याल होर होने किस आदमी ने देखा भी मेरा मुसलमान ने मेरा बाप का सरी लाता वो ख्याल होर होने। सो यदा नहीं होंगे भी तुम एक आदमी गल कर लो तो ख्याल पूरे हो जाते हैं सब पास गल देखनी पड़ती। हाँ जी बखरे बखरे व्यू लैके फिर ट्रू पिक्चर तो फिर क्लीयर हो गया ना सारे अपने। तो कि तुम जनरेशन की गल करते मेरे ख्याल से माड़ी मोटी इनफॉर्मेशन की गैप भी कि सियाने के चुप बैठे गल दस देने गए कि न्याणे आ वो पुछ देने के सुन देने गए पर मेरे ख्याल से अपनी हिस्टरी हैगी बहुत ज़्यादा इंटरेस्टिंग भी बहुत ज़्यादा गल् है अपनिया भी कि सुन वाली है। हुण तक जिहड़ी जानकारी मिली आ तुहानूं की लगता पिया इहदे तों किहड़ियां चीज़ां आपां नूं जिहड़ियां आ उह जिहड़ी नवीं जनरेशन नूं सिखण दी लोड़ की जिहड़ी कि आपां उहनां तों आपां सिख ही सकदे आ? मैनूं इह आ मैनूं ऑलमोस्ट 60 ईयर हो गया मैं 59 साल दा मैं 57 मैं 2 साल सी कि मैं तुरिया 57 साल हो गए मैं कनेडा रहिंदे नूं तां हाले भी मैं मैं कि उत्थे आउंदा मैनूं दसदा भी उह भी मेरा घर आ मेरे बच्चे उत्थे मेरी वाइफ उत्थे आ वो भी मेरा घर हैगा पर इत्थे फिर भी मेरा खिच हुंदा भी ये भी मेरा देश है तां मैनूं ये दसदा भी सताई बच्चे सोचो भी इस मौके दूजी बार जन्म मिले भी आपां नूं चांस मिलदी है कुछ चंगा बनाउण वास्ते तो इस मौके बच्च 70 ईयर बच्चे आपां काफ़ी कुछ बदलता काफ़ी कुछ चंगी गल करती है पर एक गल मैनू रहिंदी है कि मैं गल करता तो मैंने कोई जाना कहता मैं सिख मैं ब्राह्मण मैं हिंदू मैं मेरे ख्याल से इस मौके गोडे से बैठे रहना कि चिके लोग कहें मैं है इंडियन मैं है हिंदुस्तानी राइट भी मैं इस मौके का एक आदमी हाँ राइट वो कई कई आदमी वो दसते हैं भी अंग्रेजी से जो इस समय चाह रहा है बिकॉज आप उन्हें बनता से तू इस जात का तू उस जात का भी जो आप कट्ठे नहीं हुए जो आप कट्ठे रेंदे आप नहीं दब हो ना सका तो हम अंग्रेज तौर हो गया तो आप फिर भी अपने आपू बंडी जाते हैं तो मेरे ख्याल से सही गल आ भी जो तुम इस दम मानते हो मनो यहाँ मतलब नहीं भी तुम दूजे आदमी जुड़े होना पैना पहला थोड़ा इंडियन होना चाहिए तो मगरों तुम दूजी गल् बननिया चाहिए नहीं तो आप हमेशा ही बाकी बाकी मौके उठे दबे होना यह कि दूजी गल क्यों सा बच्चे का जन्म उत्थे आ असं सोचते होंगे ये बच्चा की बनेगा भी ये कहड़ा काम करेगा वकील बनेगा डॉक्टर बनेगा पुलिस बनेगा की बनेगा क्यों इस मौके के बच्चे का जन्म होंगे कि मैं पता होंगे सब सोचते हैं भी मैं इस केस मौके को कढ़ सकता कनेडा आस्ट्रेलिया अमरीका तो मैं याद आता गांधी कहता होंगे सगा अंग्रेजी बच्चे लिखा बी द चेंज यू वॉन्ट will become the change you want. Or the motive siga bhi je tusi duniya badla mangdi pehla tusi oh saab na badlo. So main kehnda hunda je tusi 10 jane ek roonchi khade ya te thode khyal cha bhi nuksan hai ke dooje 9 aadmiyan de vich bhi tusi sachche aap hi ya probably tusi aap vich bhi oh nuksan karde ya. So mere khyal cha aadmi nu aap kehna paina bhi main ki kar sakda is mauk nu takra banaun paafte te pehli gal nahi honi chahidi भी मैं कि जल्दी इतने तुर सकता तो मैं पता भी मैं बाहर बैठा कई कई कह सकते भी तेनों सौखा तेनों सौखी गल आ पर मैं मर्जी इतने मुड़ के आया है ना मैं मर्जी ने मुड़ के आ फिल्म बनाऊँगा तो जे मैं इतने रह सकता जे मेरा इतने जन्म हो मेरे ख्याल च नहीं भी मेरा मैं उस हिसाब का आदमी हाँ भी मैं पजी नूं करा भी मेरे ख्याल से कि देखता दसता मौके बहुत चंगी वधिया गल्लां कीतियां बहुत कम रहिंदा बहुत ज़्यादा कम रहिंदा
ਹੁਣ ਤੱਕ ਦੇ ਵੀ ਇੰਨੇ ਲੋਕਾਂ ਨੇ ਇੱਥੇ ਮਿਲੇ ਰੜਕਾ ਕਲਾਂ ਦੇ ਵਿੱਚ ਜਾਂ ਦਾਦੂਵਾਲ ਦੇ ਵਿੱਚ, ਇੱਥੇ ਦੇ ਲੋਕਲ ਪਰਸਨ ਮਿਲ ਕੇ ਉਹ ਕਿੱਦਾਂ ਦੀ ਸਾਨੂੰ ਫੀਲਿੰਗ ਆਉਂਦੀ ਆ? ਕਿਉਂਕਿ ਜਿਹੜੀ ਤੁਹਾਡੀ ਅਟੈਚਮੈਂਟ ਆ ਉਹ ਧਰਤੀ ਦਾ ਇਹਦੇ ਨਾਲ ਹੈਗੀ, ਤੁਹਾਡੇ ਚਾਹੇ ਨਾਨਕੇ ਆ ਜਾਂ ਤੁਹਾਡਾ ਆਪਣਾ ਜਨਮ ਵਾਲਾ ਸਥਾਨ ਆ, ਕੀ ਅਟੈਚਮੈਂਟ ਕੀ ਫੀਲ ਕਰਦੇ ਮਿਲ ਕੇ ਲੋਕ? ਮੈਂ ਮਗਲੀ ਵਾਰੀ ਕਿਨੋਂ ਆਇਆ ਸੀ 300 ਸਾਲ ਪਿੱਛੇ, ਹੁਣ ਮੈਂ ਆਇਆ, ਮੈਂ ਇੱਕ ਗੱਲ ਕਹਿ ਸਕਦਾ, ਮੈਂ ਸਭ ਫਿਰਿਆ। ਮਗਲੀ ਵਾਰੀ ਮੈਂ ਸ਼ਿਮਲਾ ਗਿਆ ਸੀਗਾ, ਅਸੀਂ ਜੈਪੁਰ ਗਏ ਸੀਗੇ, ਦਿੱਲੀ ਗਏ ਸੀਗੇ, ਕਾਫੀ ਅਸੀਂ ਫਿਰਿਆ। ਐਕਟੀ ਕਦੋਂ ਮੈਂ ਆਇਆ ਸੀਗਾ, ਮੈਂ ਆਇਆ ਸੀ ਸਿਰਫ ਆ ਮੂਵੀ ਬਣਾਉਣ ਵਾਸਤੇ। ਮੈਂ ਕਿਹਾ ਸੀ ਮੈਨੂੰ ਕੋਈ ਲੋੜ ਨਹੀਂ ਸੀ ਫੈਨ ਵਾਸਤੇ, ਮੈਂ ਸਭ ਨੂੰ ਮਿਲਣਾ ਮੰਗਦਾ। ਸੋ ਮਗਲੀ ਵਾਰੀ ਮੈਂ ਉਦੋਂ ਕਾਫੀ ਅਸੀਂ ਮਿਲੇ ਸੀਗੇ, ਪਰ ਧਨੀ ਆਦਮੀ, ਗਰੀਬੀ ਆਦਮੀ, ਪੜ੍ਹਿਆ ਆਦਮੀ, ਅਨਪੜ੍ਹ ਆਦਮੀ, ਮੈਨੂੰ ਕੋਈ ਫਰਕ ਨਹੀਂ ਦੱਸਦਾ। ਮੈਂ ਹੁਣ ਤੱਕ ਮੈਂ ਕਰੀ ਨਹੀਂ, ਮੈਂ ਹੱਥ ਕਰ ਬਾਅਦ ਨੂੰ ਕੱਢਿਆ ਕਿ ਆਦਮੀ ਮੈਨੂੰ ਹੱਥ ਮਿਲਾਉਂਦਾ ਨਹੀਂ ਗਾ ਖੁਸ਼ ਹੋ ਕੇ। ਮੈਂ ਕਿਸੇ ਤੋਂ ਕੋਈ ਗੱਲ ਨਹੀਂ ਪੁੱਛੀ ਕਿ ਮੈਨੂੰ ਆਦਮੀ ਬੁੜੀ ਜਨਾਨੀ ਖੁਸ਼ ਹੋ ਕੇ ਅਗਾਰੇ ਨਹੀਂ ਪਾਉਂਦੇ। ਸੋ ਮੈਨੂੰ ਇਹ ਆ ਵੀ ਇੱਥੇ ਹੈ ਨਾ ਖੁੱਲ੍ਹਾ ਪਿਆਰ ਦੱਸਦਾ। ਤਾਂ ਇੱਕ ਗੱਲ ਹੈਗਾ ਵੀ ਮੈਂ ਵੀ ਕਿਉਂ ਬੋਲਦਾ ਕਿਸੇ ਨੂੰ ਵੀ ਮੇਰਾ ਵੀ ਇਹ ਬਾਹ ਖੁੱਲ੍ਹੀ ਹੁੰਦੀ ਆ, ਮੈਂ ਵੀ ਦਿਖਾਉਂਦਾ ਹੁੰਦਾ ਵੀ ਮੈਂ ਤੁਹਾਡੇ 'ਚ ਵੀ ਮੈਂ ਜੁੜਾ ਲੈਂਦਾ ਤੁਹਾਡਾ। ਹਾਂਜੀ ਹਾਂਜੀ ਚਲੋ। ਅਤੇ ਹੁਣ ਜਿਹੜਾ ਇੱਥੇ ਦਾ ਯੂਥ ਹੈ ਉਹਨੂੰ ਕੀ ਸੁਨੇਹਾ ਇੱਕ ਤੁਹਾਡੇ ਵੱਲੋਂ ਚਾਹੀਦਾ ਆਪਾਂ ਨੂੰ, ਵੀ ਸਾਡੇ ਪਿੰਡ ਦੇ ਹਾਲੇ ਪੰਜਾਬ ਦੇ ਜਾਂ ਪਿੰਡ ਦੇ ਨੌਜਵਾਨ ਆ? ਹਾਂ, ਸੁਨੇਹਾ ਕੀ ਦੇਣਾ ਚਾਹੋਗੇ ਤੁਸੀਂ? ਤੁਸੀਂ ਇੰਨਾ ਵੱਧ ਪਿੰਡ ਕਰਤਾ 47 ਦਾ, ਕਿ ਹੈ ਨਾ ਆਪ ਅਸੀਂ ਜੋਰ ਆ ਜਾਵੇ, ਫਿਰ ਉਹ ਜੋਤ ਸਹੀ ਹਿਸਾਬ ਦਾ ਵੱਧਦਾ ਪੈਂਦਾ। ਕਿਹੜਾ ਆਦਮੀ ਸਿਰਫ ਆਪਦੇ ਠੀਕ ਦੇਖਦਾ ਉਹ ਘੱਟ ਆਦਮੀ ਆ। ਕਿਉਂ ਤੁਸੀਂ ਬਾਕੀ ਆਦਮੀਆਂ ਦੀ ਸੇਵਾ ਕਰਦੇ ਆ, ਤੁਸੀਂ ਆਪ ਉਸ ਹਿਸਾਬ ਨਾਲ ਉੱਚੇ ਹੁੰਦੇ ਆ। ਸੋ ਅਸ ਰੁੜਕੀ ਨੂੰ ਮੈਂ ਦੱਸਦਾ ਵੀ ਇੱਕ ਦੂਜੀ ਦੀ ਸੇਵਾ ਕਰੋ, ਜਿੱਥੇ ਭੁੱਖ ਦੇਖਦੀ ਆ ਦੂਜੇ ਆਦਮੀ ਭੁੱਖ ਥਾ ਦਿਉ, ਐਂਡ ਵੀ ਇੱਕ ਦੂਜੀ ਸੇਵਾ ਕਰਕੇ ਪਿੰਡ ਵਾਧੂ ਵਧਾਵੋ। ਵੀ ਹੁਣ ਤੱਕ ਤੁਸੀਂ ਕਾਫੀ ਕੰਮ ਕੀਤਾ, ਇਸ ਕੰਮ ਕਰੀ ਜਾਵੋ। ਸਭ ਕੰਮ ਕਰੀ ਮੁੱਕਦੇ ਨੇ ਗੇ, ਪਰ ਆਦਮੀ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਮਕਾਨ ਵਾਸਤੇ, ਈਵਨ ਜੋ ਪਤਾ ਹੁੰਦਾ ਵੀ ਨਹੀਂ ਮੁੱਕਦੇ, ਉਹਦੀ ਕੋਸ਼ਿਸ਼ ਉਸ ਪਾਸੇ ਹੋਣੀ ਚਾਹੀਦੀ। ਸਿਹਤ ਦਾ ਕੰਮ ਵਧਾਵੋ, ਪੜ੍ਹਾਈ, ਕਿਹੜਾ ਗਰੀਬੀ ਆਦਮੀ ਆ ਤਾਨੀ ਆਦਮੀ ਆ ਸਭ ਨੂੰ ਪੜ੍ਹਾਈ ਦੇਵੋ। ਮੈਂ ਤਾਂ ਕਹਿੰਦਾ ਬਿਕੋਜ਼ ਕਿਹੜਾ ਨਿਊਰੂ ਸੀਗਾ, ਨਿਊਰੂ ਕਹਿੰਦਾ ਸੀਗਾ ਵੀ ਗਰੀਬੀ ਦੇ ਰਾਹ 'ਚੋਂ ਬਾਅਦ ਪੜ੍ਹਾਈ ਆ, ਰਾਈਟ? ਸੋ ਜੇ ਆਪਾਂ ਸਭ ਨੂੰ ਪੜ੍ਹਾ ਸਕਦੇ ਹਾਂ ਤਾਂ ਇਸ ਮੌਕੇ ਵਿੱਚ ਰੱਖ ਸਕਦੇ ਹਾਂ, ਮੇਰੇ ਖਿਆਲ 'ਚ ਇਹ ਮੌਕਾ ਵੱਧ ਸਕਦਾ, ਰੌਣਕਾਂ ਵੱਧ ਸਕਦਾ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਅਤੇ ਸਾਡੇ ਵੱਲੋਂ ਸਾਡੇ ਲਈ ਅਰਦਾਸ ਆ, ਬੇਨਤੀ ਆ ਪਰਮਾਤਮਾ ਅੱਗੇ ਕਿ ਜਿਹੜਾ ਤੁਸੀਂ ਕੰਮ ਸ਼ੁਰੂ ਕੀਤਾ ਤੁਹਾਨੂੰ ਸਫਲਤਾ ਮਿਲੇ, ਅਤੇ ਤੁਸੀਂ ਜਿਹੜਾ ਇਹ ਫਿਲਮ ਬਣਾ ਰਹੇ ਆ ਅਤੇ ਸਾਡੇ ਰੁੜਕਾ ਕਲਾਂ ਦੇ ਜਿੱਥੇ ਵੀ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਸਾਰੇ ਪਿੰਡ ਦੇ ਸਾਡੇ ਜਿਹੜੇ ਇਸੇ ਸਾਡੀ ਮਾਂ ਧਰਤੀ ਦੇ ਪੁੱਤ ਰਹਿੰਦੇ ਆ ਉਹਨਾਂ ਤੱਕ ਤੁਹਾਡੀ ਜਿਹੜੀ ਫਿਲਮ ਆ ਪਹੁੰਚੇ, ਅਤੇ ਉਹਨਾਂ ਨੂੰ ਜਿਹੜੀ ਵਡਮੁੱਲੀ ਜਾਣਕਾਰੀ ਆ ਪਿੰਡ ਦੇ ਇਤਿਹਾਸ ਬਾਰੇ, 1947 ਦੇ ਜਿਹੜੇ ਵਾਕਏ ਆ ਉਹਦੇ ਬਾਰੇ, ਅਤੇ ਉਹ ਤੋਂ ਸਿੱਖ ਕੇ ਉਹ ਆਪਣੇ ਪਿੰਡ ਨਾਲ ਆਪਣੇ ਜਿਹੜੇ ਆ ਅਤੇ ਪਿਆਰ ਬਣਾ ਕੇ ਰੱਖਣ, ਅਤੇ ਉਹਨਾਂ ਤੋਂ ਸਿੱਖਣ ਨੂੰ ਕੁਛ ਮਿਲੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਤੁਹਾਡੀ ਸਭ ਪਿੰਡ ਦੀ ਧੰਨਵਾਦ ਕਰਦਾ, ਖੁੱਲ੍ਹੇ ਹੋ ਕੇ ਮੇਰੇ ਨਾਲ ਗੱਲਾਂ ਕਰਦੇ ਆ। ਓਕੇ ਸਰ, ਥੈਂਕ ਯੂ। ਸੋ ਇਹ ਰਘਵੀਰ ਸਿੰਘ ਬਾਸੀ ਜੀ ਜੋ ਰੁੜਕਾ ਕਲਾਂ 'ਤੇ ਫਿਲਮ ਬਣਾ ਰਹੇ ਆ, ਅਤੇ ਸਾਡੇ ਵੱਲੋਂ ਉਸ ਨਾਲ ਸਭ ਇੱਛਾਵਾਂ ਆ ਕਿ ਉਹ ਆਪਣੀ ਜਿਹੜੀ ਫਿਲਮ ਆ ਉਹ ਬਣਾ ਕੇ ਜਲਦੀ ਸਾਡੇ ਰੂਬਰੂ ਕਰਨ, ਤਾਂ ਕਿ ਸਾਨੂੰ ਪਿੰਡ ਬਾਰੇ ਹੋਰ ਜਿਹੜੀ ਵਡਮੁੱਲੀ ਜਾਣਕਾਰੀ ਆ ਉਹ ਮਿਲ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਅਤੇ ਤੁਹਾਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦੇਸ਼ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।